एकनाथ शेठ रंजी अच्छा एकनाथ कुटुम हकला हाँ सलाम अलैकुम। वालेकुम सलाम। की हाल आ? शुक्र है अपने सुना। मैं भी ठीक हाँ। अच्छा ये दसो भी थोड़ा नाम की आ? हाँ रीफ। अबे दा? फिर मामद। ते दादे दा? मौला बख्श। ते बरादरी अपनी केड़ी? राई। ते सदौंदे की तुसी? हाँ वो भी सदौने। ते गोद की थोड़ी? गोद मम्मी। अच्छा पिछे पिंड केड़ा सिगा अपना? रायकोट। शहर सिगा? ये तो मेरे ख्याल किला भी सिगा रायकोट का किला जिला लुधियाना। अच्छा ते रायकोट जी घर किथे करके सीगा? तम दस खुसरा दरवाजे दे नाल सी। हां हां नाल या हस्पताल सी। नाल इधरले पासे फकीर बैठे से आई इधरले पासे नाल में सही बगैर मशीन से दरवाजे दे नाल दरवाजे दे नाल ही साडा घर है। अच्छा दरवाजे की बाजन ले जा है चुंगे बने थे चुंगे वाला उसे बह जाना है बाई कर रहे थे अभी भी बाई कर रहे हैं वो भी बाई करता रहा है। जमीन अपनी सी की? अपनी अपनी जमीन सी दस बारह किले। अच्छा जेड़ा घर सी उ रायकोट के कुतबे दरवाजे के जिसे तुहाड़ा घर सी अपना घर याद आ? ओदे कोई आंढ गवांढ कोई जेड़े बंदे तुहाड़े रहिंदे सी गवांढी किसी दे नाम ही याद आ? सारिआं दा याद आ। दसो तां वड्डिआं दे कि छोटिआं दे? वड्डे छोटे सारे दसो। साडा नाम सी इक झंड इक गुलाम अहमद। अच्छा इक ने गफूर रामा सगल। अच्छा जीज चार पांच पातशाह होर झंड होर हुंदे। अच्छा ना से हाले मिले पास है इंदू से ना बुढ़े दे एक नो मजीद से एक नो हमीद एक नो रशीद एक नो आसमान चार पाए और से आज मिले पास हाले काल से गया वो ना से माम दीन पास काल से ना आए हाले और वो नो से निजाम पुत्रों से गुलाम हमला। अच्छा आ दरवाजा ना इतों सड़क जाते हैं चार सवेरे बाहर। अच्छा इतने साडा घर से ना आए कहानी तुम दस दरवाजा ना दरवाजा ना इतने साडा घर आस पास गली है घर पक्का बनया सी? पक्का छोटी इट वाला सी का मोटी इट वाला सी? मोटी इट वाला। किन्ने क मरलियां दा घर बनया सी तुहाडा? मरलियां दा मरना उन फिर मां खड़ा मार लगणे है। अच्छा खास पसंगा खुला है मज गां रखी सी की? मज वे गां वे बोल वे सब को सीगा। अच्छा छोटे हुंदे खेडां कीड़ियां खेडियां तुसा जिवे मुंडे खुंडे अज दे बच्चे खेडदे आ तुसी की खेडया? अरे के खेडना करे हां लोकों से ना खेलने लग गए करे डंडा लोकों खेलने लग गए करे करे कबड्डी खेलने लग गए। तो स्कूले नहीं पाया? स्कूल पाने मैं बैठा ही नहीं। क्यों? मैं की करना ले और बकरी रखी है दो तीन दुए पशुआ पशुआ वो पट्ठे पा रहा है बकरियों में चा कट लेंदा है फसल ही छड़ देनी ले जा के लिया से बांध देनी है। तो आड़े गुआंड कोई सिख भी रहते थे? सिख साढ़े गुआंड कोई नहीं है। अच्छा कोई हिंदू? हिंदू तो है केड़े केड़े अकनाथ शेठ रंजी। अच्छा
रायकोट दे जिहड़े चार दरवाजे सीगे उहनां दे नां दसो तां उस वक्त खरास सीगा खरास पखिया बना बैठे घर पिछले पास से सामने दरवाजे सामने जो फकीर बैठे थे कोई दरबार बनया आहो दरबार ही बनया है जेदा दरबार से कोई ना याद हैदर काका शाह जो काका शाह है वो बहुत पढ़िया है एलम को बहुत से अच्छा काला नाम पढ़िया है हकीम भी फिर दारूं दूरू देता है फैसल वाला से बह गए हम समर गया फिर दुकान बना ली दवाइया जो कोई फिर जाना कोई किसी पास गए हुए या आए हुए वो तो कोई चले जाना काका शाक सही फलाने चीज आनी है उन्हें कहा था फलाने था है कि जो कोई बंदा उसे पर हो ऐसे साढ़े फुफी का पत्ती से घरों निकल गया लब्बे ना वो मेरा भरा गया ना मेरी फुफी वो कोलू जाके गल की खा रहे ही है उसी कहना सू ली किधर चला गया गुआढ़े वो को रात रहे वो कहना रो कहीं असं हूँ जानने उन्हें बोतल लैके देते लैके चूल्हे के ना रखते जो सेक लगने वनू सेक लू आपे घर भजा इतने लिया लिया चूल्हे के ना रखे जल्दी कहना मैं अग लग गई जल्द खन भजी आया जल्द घर भजी आया पहले सू लभदा ही नहीं कितने चला गया कितने नहीं बहुत कारण आया एक उदो पर अस्पताल उसे नूरदीन को कबर च बैठा से वह पुछन उसे न्याज ये दो शिगर्द थे जाना ना कोई चोटा न्या कोई अगर चोट छे सरकार जा कोई सहन चलो भाई चली जाए उत फिर आइए कोई वाहेगुरू फिर जाए भजाया आइए कच्छ होकर चले जाना वो सारी नूर दिन को जाके हुक्का पीना उस कमरे का चुप मार लेना दोनों बार अंदर बढ़ जाना दुए ने बाहर बैठे होना वो मुझे की करना है भाई सही देखने आए हैं छोटा सन वो फलाने सर छोटा फरदा उन्होंने पजाया जा फलाना बहुत फरदा फिर अहें जमीन से बाबर आया बाबर ने आकर कड़ी पेश कनक राती दूर ताई असें गए तीले चुगन फिर कट्ठे करिए जो अस कट्ठे कर गया तीले चुगन जादनू आ गया साढ़े प्यो का भरा बनया जादनू आ गया कहना किमें आए असें कहा उन्होंने सद लिया मुंडे कनी आया तू बाबर रोक नहीं सकया बाबर रोक दिता फिर वो थोड़ा पढ़िया है पत्त थोड़ा पढ़िया है वो ज्यादा पढ़िया है वो कहना घर नहीं रखा रही है फिर मैं क्या न्याज छा होना इतने मइया मइया ने खिला रही है बड़ा दाम पता ही नहीं अस गा गाइए उत्थे चला गया बाबर रोड़ा आया है बाबर रोड़ा आया बाबर आया छोले की ढेरी तो ही टप्पया लावे कहना छोले चक जाना मुड़ा लिया माड़ा दम पीता दम करके बिलकरी सीटी बाबर मुड़ के आ गया उत्थे
ਕਹਿੰਦਾ ਵੀ ਦਾਣੇ ਚੱਕੇ ਜਾਂਦੇ ਕਹਿੰਦਾ ਜੀ ਬੱਚੇ ਭੁੱਖੇ ਆ ਉਹਨਾਂ ਨੂੰ ਲੈ ਕੇ ਚੱਲੇ ਇੱਥੇ ਕਹਿੰਦਾ ਰੱਖ ਦਿਓ ਵੱਖਰੇ ਰੱਖ ਦਿਓ ਉਹ ਵੱਖਰੇ ਰੱਖਦੇ ਜਾਂ ਤੋਲੇ 12 ਮਣ ਹੋਏ ਇੱਕ ਮੁੱਠੀ ਚੱਕੀ ਆ ਕਹਿੰਦੇ ਬੱਚੇ ਭੁੱਖੇ ਆ ਉਹਨਾਂ ਨੂੰ ਹੋਣੀ ਉਹ ਕਹਿੰਦਾ ਮੈਂ ਨਹੀਂ ਜਾਣ ਲੈਣਾ ਇੱਥੇ ਰੱਖ ਦਿਓ ਵੱਖਰੇ ਰੱਖਦੇ ਜਾਂ ਤੋਲੇ 12 ਮਣ ਹੋਏ ਇਹੋ ਜਿਹੇ ਕਰਨੇ ਵਾਲੇ ਸੀ ਉਹਦਾ ਵਕੀਲ अच्छा फिर ये जड़े उत्थों तुहानू उजड़ना पिया ओ की बनी है ओ गल सुनाओ जरा तरतीब ना सारी गल्लां सुनाई वो तो किद्दां किद्दां तुसी उठे हैं उसले हालात की खराब होए होए नहीं खराब होए काम भी उत्थे बणिया साडा पिंड च ही अद्धा शहर च बैठे रहे अद्धे बाहर निकल गए जेड़े दूरों दूरों आए बाहर आए उन्होंने कहा बाहर निकल दो हिंदू का डर है राय कैसे गए उत्थां दी बादशाही सी ਮਾਲਕਾਂ ਦੀ ਉਹਨਾਂ ਨੂੰ ਉਹ ਵੋਟ ਮੋਟ ਅਸੀਂ 300-400 ਰੁਪਏ ਦੇ ਮਾਲਕ ਸੀ ਰਾਜਪੂਤ ਕੀ ਨਾਂ ਸੀ ਉਹਨਾਂ ਦੇ ਇੱਕ ਨਾਂ ਸੀ ਨਸਰੁੱਲਾ ਇੱਕ ਨਾਂ ਸੀ ਇਕਬਾਲ ਅੱਛਾ ਅਦਾਲਤਾਂ ਕਰਦੇ ਸੀ 7 ਸਾਲ ਤਾਂ ਕੈਦ ਕਰਨ ਦਾ ਹੁਕਮ ਸੀ ਉਹਨਾਂ ਨੂੰ 7 ਸਾਲ ਤਾਂ ਜੁਰਮਾਨਾ ਕਰਨ ਦਾ ਹੁਕਮ ਸੀ ਅੱਛਾ ਦਵਾਣੇ ਪੌਣੇ ਵਾਲਾ ਕੋਈ ਲੜ ਪਿਆ ਉੱਥੇ ਜਾਣਾ ਉਹਦਾ ਚਾਂਦੀ ਦਾ ਹੁੱਕਾ ਬਣਿਆ ਸੀ ਹੁੱਕਾ ਧਰ ਕੇ ਬੈਠੇ ਹੋਣਾ ਕੁਰਸੀ 'ਤੇ ਜਿਵੇਂ ਜਾਣਾ ਕਿਸੇ ਪਾਣੇ ਪੌਣੇ 'ਤੇ ਲੜਾਈ ਹੋ ਪਈ ਜਾਂ ਹੋਰ ਕਿਸੇ ਲੜਾਈ ਹੋ ਪਈ ਉੱਥੇ ਜਾਣਾ ਇਹਨਾਂ ਸਾਡੇ ਕੋਲ ਟੁੱਟੀਆਂ ਜਾਂ ਹੁੱਕੀਆਂ ਹੋਣਗੀਆਂ ਗਿੱਟੇ ਬੰਨਣ ਵਾਲੀਆਂ ਉਹ ਅਸੀਂ ਧਰ ਕੇ ਲੈ ਜਾਣੀਆਂ ਪਿਓ ਉੱਥੇ ਬਹਿ ਜਾਣਾ ਜਾ ਕੇ ਵੱਡਿਆਂ ਨੇ ਅਸੀਂ ਛੋਟੇ ਛੋਟੇ ਸੀ ਵੱਡਿਆਂ ਨੇ ਬਹਿ ਜਾਣਾ ਉੱਥੋਂ ਉੱਠ ਕੇ ਉੱਥੇ ਹੁੱਕਾ ਪੀਣ ਹੁੱਕੇ ਪੀਣ ਆ ਜਾਣਾ ਉਹਨਾਂ ਨੇ ਕਹਿਣਾ ਰਾਜੇ ਤੁਸੀਂ ਆਪੇ ਦਾ ਚਾਂਦੀ ਦਾ ਹੁੱਕਾ ਹੈਗਾ ਸੋਹਣਾ ਬਣਿਆ ਹੋਇਆ ਹੁੱਕਾ ਸਾਡੇ ਨਾਲ ਆ ਕੇ ਪੀਣਾ ਮੈਂ ਉਹਨੂੰ ਕਹਿੰਦਾ ਸਵਾਦ ਹੀ ਤੁਹਾਡੇ ਨਾਲ ਆਉਂਦਾ ਭਰਾਵਾਂ ਨਾਲ ਇਕੱਲੇ ਨੂੰ ਸਵਾਦ ਹੀ ਨਹੀਂ ਆਉਂਦਾ ਤਾਂ ਮੈਂ ਆਇਆ ਉੱਠ ਕੇ ਫਿਰ ਉਹ ਰਾਏਕੋਟ ਕਿੰਨੇ ਦਿਨ ਬੈਠੇ ਰਹੇ ਤੁਸੀਂ ਮਹੀਨਾ ਕੁ ਬੈਠੇ ਰਹੇ ਅੱਛਾ ਅਸੀਂ ਤਾਂ ਸ਼ਾਇਦ ਵੀ ਅੱਧੇ ਲੋਕ ਅੱਧਾ ਬੈਠੇ ਰਹੇ ਆ ਅੱਧੇ ਬਾਹਰ ਨਿਕਲ ਗਏ ਕੰਪ ਬਣਾ ਸੀ ਜਗਰਾਮੀ ਮਨਜ਼ੂਰ ਉਹ ਮੋਟਰ ਸੀਗੇ ਹੱਥ ਜਾਲੇ ਉਹ ਸਾਂਝ ਜਿਹੜਾ ਸੀ ਮੋਰ ਬੀਨ ਤੈਨੂੰ ਕਹਿੰਦਾ ਉਹ ਕਹਿੰਦਾ ਵੀ ਮੈਂ ਜਗ੍ਹਾ ਕੀ ਗਿਆ ਸਾਰੀ ਸੇ ਕਹਿਣ ਲੋਕ ਹੋ ਜਾਣਾ ਇੱਥੇ ਆਉ ਮੈਂ ਜਗ੍ਹਾ ਕੀ ਗਿਆ ਮੈਂ ਪੜ੍ਹ ਕੇ ਲਾਵਾਂ ਫਿਰ ਉਹ ਜਗਰਾਵਾਂ ਹੀ ਰਹਿ ਉਹ ਫਿਰ ਵੀ ਚਲੇ ਗਏ ਜਗਰਾਵਾਂ ਵਾਲੇ ਅਸੀਂ ਉੱਥੇ ਬੈਠੇ ਰਹੇ ਪਿੰਡ 'ਚ ਪਿੰਡ ਨਹੀਂ ਉੱਠ ਕੇ ਆਇਆਂ ਨੂੰ ਆ ਗਏ ਲੜਾਈ ਲੜੂਈ ਕੁਛ ਨਹੀਂ ਹੋਇਆ ਉੱਥੇ ਬਾਹਰ ਦੇ ਲੋਕ ਆਏ ਗਏ ਬੈਠੇ ਰਹੇ ਨਹੀਂ ਤੁਹਾਡੇ ਉੱਥੇ ਹੁੰਦਿਆਂ ਬਾਹਰੋਂ ਲੋਕ ਆ ਗਏ ਸੀਗੇ ਉੱਥੇ ਹੋਰ ਬਾਹਰੋਂ ਆ ਗਏ ਪਿੰਡਾਂ ਦੇ ਸਾਡੇ ਹੁੰਦਿਆਂ ਦੇ ਪਹਿਲਾਂ ਬੱਸਦਿਆਂ ਦੇ ਮਗਰੋਂ ਜਦੋਂ ਕੰਪ ਬਣਾਇਆ ਉਹ ਐਲਾਨ ਕੀਤਾ ਵੀ ਜਿਹੜੇ ਬਾਹਰੋਂ ਆਏ ਹੋਏ ਆ ਨਾ ਉਹ ਕੰਪ ਚਲਾ ਜਾਣਾ ਇੱਥੇ ਕੰਪ ਬਣਿਆ ਹੋਇਆ ਜਿਹੜੇ ਜੁਗੇ ਆ ਉਹ ਘਰੀ ਬੈਠੇ ਰਹਿਣ ਘਰੀ ਬੈਠੇ ਰਹੇ ਆ ਨਹੀਂ ਤੁਸੀਂ ਜਦੋਂ ਘਰ ਛੱਡਿਆ ਸੀ ਗੱਡੇ ਗੁੱਡੇ 'ਤੇ ਸਮਾਨ ਲੱਦ ਲਿਆ ਸੀਗਾ ਹੋਰ ਗੱਡਾ ਬਹੁਤ ਸੀਗੇ ਉੱਥੇ ਸਮਾਨ ਲੱਦ ਕੇ ਗੱਡਾ ਬਹੁਤ ਇੱਥੇ ਹੁਣ ਪੈ ਜਾਂਦਾ ਹੁਣ ਇੱਥੇ ਕੰਮ ਕੋਈ ਨਹੀਂ ਹੁਣ ਗੱਡਾ ਪਾੜ ਫੂੜ ਕੇ ਬਾਲ ਲਿਆ ਬਹੁਤ ਵੇਚ ਪੁੱਛਲੇ ਹੁਣ ਟਰੈਕਟਰ ਆ ਗਏ ਟਰੈਕਟਰ 'ਤੇ ਹਲਵਾ ਹੋਣੇ ਆ ਉਸਲੇ ਤੁਸੀਂ ਕਿੰਨੇ ਭੈਣ ਭਾਈ ਸੀਗੇ ਅਸੀਂ 7 ਭਾਈ ਸੀ 2 ਭੈਣਾਂ ਤੁਹਾਡੀ ਅੰਮੀ ਦਾ ਕੀ ਨਾਂ ਜੈਨਾ ਅਤੇ ਨਾਨਕੇ ਤੁਹਾਡੇ ਕਿੱਥੇ ਰਹਿੰਦੇ ਸੀਗੇ ਜਗਰਾਮੀ ਨਾਨੇ ਦਾ ਨਾਂ ਕੀ ਸੀ ਨਾਂ ਦਾ ਨਾਂ ਹੁਣ ਭੁੱਲ ਗਿਆ ਅੱਗੇ ਦਾ ਯਾਰ ਸੀ ਨਾਨੀ ਨਾਨੇ ਤਾਂ ਪਹਿਲਾਂ ਮਰ ਗਏ ਸੀ ਅੱਛਾ ਮਾਮੇ ਮਾਮਾ ਚਾਰ ਸੀ ਉਹਨਾਂ ਦੇ ਕੀ ਨਾਂ ਸੀਗਾ ਇੱਕ ਦਿਨ ਇਬਰਾਹਿਮ ਵੱਡੇ ਦਾ ਨਾਂ ਇੱਕ ਦਿਨ ਅਸਮੈਲ ਇੱਕ ਦਿਨ ਮਾਲਵਾਸ ਇੱਕ ਨੂੰ ਇਲਮ ਦੇਣ ਅੱਛਾ ਕੋਈ ਮਾਸੀ ਵੀ ਸੀ ਮਾਸੇ ਵੀ ਸੀਗੇ ਉਹ ਦਿਨ ਕਾਕੇ ਸੀ ਅੱਛਾ ਉਹ ਕਾਕੀ ਕਿੱਥੇ ਵਿਆਹੀ ਸੀਗੀ ਉੱਥੇ ਪਿੰਡ ਸੀ ਵੱਟੇ 'ਤੇ ਅੱਛਾ ਵੱਟੇ 'ਤੇ ਅਸਮੈਲ ਦਾ ਵੱਟਾ ਦਾ ਤੁਸੀਂ ਭੈਣਾਂ ਭਰਾਵਾਂ 'ਚ ਬੜੇ ਸੀਗੇ ਜਾਂ ਤੁਹਾਡੇ ਛੋਟੇ ਸੀਗੇ ਦੂਸਰੇ ਭੈਣ ਭਰਾ ਅਸੀਂ ਮੈਂ ਚਾਹੁੰਦਾ ਛੋਟਾ
दो मैं तो छोटे थे। बड़ा भरा सी के भैन सी? भैन छोटिया से, भरा बड़ा से सदीक। हाँ। छोटा से रफीक, उदो छोटा रशीद, उदो छोटा से लतीफ, उदो छोटा से मां शरीफ, उदो छोटा से हनीफ, उदो छोटा से नजीर। अच्छा फिर तुसे सारे गड्ढे ते बह के आए सीगे? और गड्ढे से आए हैं। ओ गड्ढे ते पाकिस्तान तक आ गए? पाकिस्तान तक गड्ढे ते बह के आए? हाँ गड्ढा तो बह के। ओ गड्ढा तुहाडा किधरों किधरों दी आया सीगा होके? रायकोट तो अगे फिर किधर नू गए सीगे? राज केड़ा वड्डा शहर आया सीगा रायकोट तो जदों तुसी निकले आ? हाँ हाँ। फिर किधर नू गए सीगे? सड़क पा के आए सारा मुल्क। वो जगराम वाला कंप भी आ गया। हाँ। जगराम ही कंप जो उठे आके बह गया सारे। सिद्धम वाला कंप जगराम ही आ गया। उस जगराम वाले भी अस भी सारे कट्ठे होकर फिर आए हैं। नहीं उधरों फिरोजपुर नू आए सीगे? हाँ फिरोजपुर नू जलंधर नू। नहीं तुसी फिरोजपुर नू आए या जलंधर नू आए? जलंधर नू। जलंधर नू आया फिर आया नू आ गए। नहीं फिर जलंधर तो अगे केड़ा शहर आया सीगा? की पता हुण मैनू खड़ा याद आ मैं खड़ा देख। अच्छा चलो ठीक आ। ए दसो भी तुसी पहले लाहौर आए सीगे या कसूर आए सीगे? कसूर। कसूर बैठ रहे आके वो फिर राशन मिलता है वो बस भर लेने से रोटियां जी बाल कसूर वाले वो कुल्लियां पाइया से कुल्लियां वाला रोटी बन दें लो भाई खा लो जिड़े बैठे से लोग आए हुए सारे मुल्खों रोटी देंगे दे कसूर वाले कसूर कसूरों फिर उठे हैं फिर इधर नू आ गए हैं। मेरे ख्याल फिर तुसी उत्थों गंडा सिंह तो नंगे हैं जो दरिया जा सतलुज आ वो तो गंडा सिंह के कोलों दी हो के कसूर आए हैं। अस दरिया का लाल भाज रखे जी ने कहते हैं सतलुज कसूर कसूर के नाल ही दरिया। हाँ हाँ। अच्छा ये फिर जो तुसी उत्थे आए सीगे कसूर उत्थे कोई बीमारी तो नहीं सी फैली हुई? कोई नहीं कुछ भी नहीं है। वड्डी ईद? वड्डी ईद ते तुसी आए सीगे? वड्डी ईद कीती सीगी उत्थे या छोटी ईद? वीर कोई भी नहीं कीती उत्थे। अच्छा फिर छोटी ईद तो किन्ने दिन बाद तुसी उत्थों निकले सीगे रायकोटों? ਨਹੀਂ ਪਤਾ ਹੁਣ ਮੈਂ ਫੋੜਾ ਖੜੇ ਇੰਨਾ ਇੰਨਾ ਸਾਰਾ ਕੁਛ ਭੁੱਲ ਗਿਆ। ਰੋਜ਼ੇ ਰੋਜ਼ੇ ਕੋਈ ਨਹੀਂ ਸੀ ਰੱਖਦੇ? ਰੱਖ ਉਹ ਰੱਖਦੇ ਸੀ ਮੈਂ ਤਾਂ ਨਹੀਂ ਸੀ ਰੱਖਦਾ ਵੱਡੇ ਰੱਖਦੇ ਸੀ। ਅੱਛਾ ਹੋਰ ਹਿਸਾਬ ਹੈ ਨਾ ਉਹ ਛੇ ਦਾ ਭਰਾ ਮਰ ਗਏ ਭੈਣਾਂ ਵੀ ਦੋਵੇਂ ਮਰ ਗਈਆਂ ਭਰਜਾਈਆਂ ਵੀ ਮਰ ਗਈਆਂ ਮੈਂ ਇਕੱਲਾ ਫਿਰਦਾ ਹੁਣ ਹੁਣ ਸਭ ਕੁਛ ਭੁੱਲ ਗਿਆ ਹੁਣ ਰੋਂਦਾ ਫਿਰਦਾ ਇਕੱਲਾ ਉਹ ਵੀ ਬਿਮਾਰ ਹੈ। अच्छा कसूर तो फिर अगे किधर नु गए सीगे? लाहौर नु। लाहौर कैंप विच रहे सीगे? लाहौर नु आए थे कसूर सर का लाहौर नु आए थे लाहौर फिर आए नु आ गए। लाहौर किन्ने दिन रहे सीगे? कोई भी नहीं दिन रहे ओ मैं तो रहे आए हैं ना ते तुहानू इत्थे शोरकोट नु भेजिया सी किन्ने भेजिया सीगा भई शोरकोट चले जाओ? किसी ने भी नहीं भेजिया। ਕਮਾਲੀਏ ਬੈਠੇ ਸੀ ਅਸੀਂ ਸਾਰੇ ਰਾਜਕੋਟ ਕਮਾਲੀਏ ਬੈਠਾ। ਕਮਾਲੀਏ ਬੈਠੇ ਸੀ ਅਸੀਂ ਦੋ ਤਿੰਨ ਘਰਾਂ ਇੱਥੇ ਸਾਡੇ ਗੁਆਂਢੀਆਂ ਦੇ ਰਾਜਕੋਟ ਦੇ ਸਾਡਾ ਮਾਮਾ ਸੀ ਫੌਜੀ ਮਾਨ ਲਵਾਸ਼ਕ। ਅੱਛਾ ਉੱਥੇ ਚਲਾ ਗਿਆ ਕਮਾਲੀਏ। ਉੱਥੇ ਜਾ ਕੇ ਸਾਡੀ ਮਾਂ ਨੂੰ ਕਹਿੰਦਾ ਭੈਣ ਸਾਡੇ ਮਾਂ ਵੱਡੇ ਸੀ ਨਾ ਸਾਰਿਆਂ ਤੋਂ ਭੈਣ ਆ ਚੱਲੀਏ ਆਪਣੇ ਬੰਦੇ ਉੱਠ ਬੈਠਾ ਤੈਨੂੰ ਮਿਲਾ ਲਿਆ ਵਾਂ ਉਹ ਕਹਿੰਦੇ ਚੰਗਾ ਚੱਲ ਲੈ ਉੱਥੇ ਚਲੇ ਗਏ। ਇੱਥੇ ਛੱਬੀ ਜਾ ਕੇ ਸਟੇਸ਼ਨ ਕੋਲ ਉੱਥੋਂ ਦੇ ਸਹੁਰੇ ਸੀਗੇ ਸਾਲੇ ਵੀ ਆਏ ਸੀ ਉਹ ਛੱਬੀ 'ਚ ਤੁਰ ਕੇ ਫਿਰ ਇੱਥੇ ਆ ਗਏ। ਇੱਥੇ ਆ ਕੇ ਸਾਰੇ ਜਿਹੜੇ ਇੱਥੇ ਬੈਠੇ ਸੀ ਇਹ ਕਹਿੰਦੇ ਇੱਥੇ ਆ ਜਾਓ ਇਕੱਠੇ ਹੋ ਜਾਵਾਂਗੇ ਗੁਆਂਢੀ ਗੁਆਂਢੀ ਸਾਰੇ ਦਸ ਬਾਰਾਂ ਘਰ ਸੀਗੇ ਇੱਥੇ ਬੈਠੇ ਰਾਜਕੋਟ ਦੇ। ਉਹ ਮਾਂ ਸਾਡੇ ਨੂੰ ਕਹਿਣ ਲੱਗਾ ਇੱਥੇ ਆ ਜਾਓ ਉਹ ਮਾਂ ਸਾਡੇ ਇੱਥੇ ਰਹਿ ਪਏ ਉਹਨੂੰ ਪਿੱਛੇ ਬੋਲਤਾ ਹੁਣ ਉੱਥੇ ਚਲਾ ਗਿਆ ਕਮਾਲ ਗਏ ਕਹਿੰਦਾ ਬਈ ਉਹ ਉੱਥੇ ਆਪਣੇ ਬੰਦੇ ਬੈਠੇ ਆ ਅਸੀਂ ਗਿਆ ਇੱਥੇ ਵੀ ਸਾਰਾ ਰਾਜਕੋਟ ਬੈਠਾ
ਵੀ ਚਲੋ ਚੱਲ ਗਏ ਉੱਥੇ ਮੈਂ ਹਫੜੇ ਉੱਥੇ ਰਹਿ ਪਏ ਉਹ ਕਹਿੰਦੇ ਇੱਥੇ ਆ ਜਾਓ ਸਾਡਾ ਜਿਹੜਾ ਵੱਡਾ ਭਰਾ ਸੀ ਉਹ ਪਹਿਲਾਂ ਇੱਥੇ ਫਿਰ ਗਿਆ ਸੀ ਆ ਕੇ ਉਹ ਸੁਖਵਾਲੀਓ ਇੱਥੇ ਆ ਕੇ ਕਹਿੰਦਾ ਇੱਥੋਂ ਆ ਕੇ ਉਹਨਾਂ ਇੱਥੋਂ ਉਹਨਾਂ ਨੇ ਕਹਾ ਤਾਂ ਸਵਲ ਵੱਲ ਚਲੇ ਜਾਓ ਬਰਿਆ ਭਾਰ ਸਵਲ ਵੱਲ ਚਲੇ ਗਏ ਉੱਥੇ ਕਹਿੰਦਾ ਰਾਲਟ ਪੈ ਗਈ ਜਦੋਂ ਰਾਲਟ ਪੈ ਗਈ ਉੱਥੇ ਕਹਿੰਦਾ ਉੱਥੇ ਕਹਿੰਦਾ ਇੱਕ ਡੇਰਾ ਬਣਿਆ ਸੀ ਮਧੂਮਾਂ ਦਾ ਡੇਰੇ 'ਚ ਬਹਿ ਕੇ ਜਾ ਕੇ ਅਤੇ ਪੈ ਰਹੋ ਇੱਥੇ ਬਾਈ ਲੋਰਾਂ ਉੱਥੇ ਅਸੀਂ ਪੈ ਗਏ ਡੇਰੇ 'ਚ ਕਹਿੰਦਾ ਜਾਣੋ ਕਹਿੰਦਾ ਆ ਗਿਆ ਜੀ ਰੋਟੀਆਂ ਦੇਣ ਵਾਲੇ ਉਹ ਦਰਵਾਜ਼ੇ ਖੋਲੋ ਦਰਵਾਜ਼ੇ ਅਸੀਂ ਕਹਿੰਦੇ ਬਾਹਰ ਕੱਢਣਗੇ ਅਸੀਂ ਨਹੀਂ ਖੋਲਣੇ ਰਾਤ ਕੱਟਾਂਗੇ ਫਿਰ ਦੇਖਾਂਗੇ ਉਹ ਫਿਰ ਕਹਿੰਦਾ ਉਹਨਾਂ ਨੇ ਹਾਕਾਂ ਮਾਰੀਆਂ ਫਿਰ ਅਸੀਂ ਕੁੰਡਾ ਖੋਲਿਆ ਉਹਨਾਂ ਨੇ ਸਾਨੂੰ ਰੋਟੀਆਂ ਦਿੱਤੀਆਂ ਰੋਟੀਆਂ ਖਾਧੀਆਂ ਪਰ ਉਹ ਕਹਿੰਦੇ ਫਿਰ ਡੇਰਾ ਬਣਿਆ ਮਧੂਮਾਂ ਦਾ ਕੋਈ ਆ ਜਾਵੇ ਪ੍ਰਾਹੁਣਾ ਕੋਈ ਹੋਵੇ ਬਾਹਰ ਦਾ ਇੱਥੇ ਡੇਰੇ 'ਚ ਆ ਕੇ ਬਹਿੰਦੇ ਆ ਉੱਥੇ ਕਹਿੰਦਾ ਰਾਤ ਕੱਟੀ ਉੱਥੋਂ ਤੁਰ ਪਏ ਤੁਰ ਪਏ ਕਹਿੰਦਾ ਅਸੀਂ ਤਾਂ ਗੰਨੇ ਗੁੰਨੇ ਛੂ ਪੁਰਾਣੇ ਗੋਂਗਲ ਫਿਰੇ ਸੀ ਗੋਂਗਲ ਖਾ ਲੈਣੇ ਉਹ ਕਹਿੰਦਾ ਬੁੜਾ ਸੀ ਇੱਕ ਉਹਦੇ ਕੋਲੋਂ ਗੋਂਗਲ ਖਾਣਾ ਹੁਣ ਉਹ ਕਹਿੰਦਾ ਮਾੜਾ ਭੁੱਖ ਨਾ ਮਰ ਗਿਆ ਬਾਈ ਇਸ਼ਵਾਲੀ ਆ ਗਏ ਇਸ਼ਵਾਲੀ ਆ ਕੇ ਆਟਾ ਲਾ ਲਿਆ ਮਸ਼ੀਨ ਤੋਂ ਇੱਥੇ ਆ ਕੇ ਰੋਟੀਆਂ ਪਕਾਈਆਂ ਬਾਲਣ ਮੁਣ ਚੱਕ ਕੇ ਆ ਕਿਸੇ ਸਭਾ ਮਾਸਤੇ ਰੋਟੀਆਂ ਖਾਧੀਆਂ ਅਸੀਂ ਤੁਰੇ ਜਾਂਦੇ ਹਾਂ ਜਦ ਨੂੰ ਸਾਡੇ ਪਿੰਡ ਦੇ ਗੁਆਂਢੀ ਜਿਹੜੇ ਸੀਗੇ ਉੱਥੇ ਜਵਾਕ ਖੇਲਣ ਉਹ ਜਵਾਕ ਸਾਨੂੰ ਚੁੰਬੜ ਗਏ ਉਹ ਉਹਨਾਂ ਕੋਲ ਬੈਠੇ ਦਾ ਜਾਗਤਾ ਫਿਰ ਕਹਿੰਦਾ ਇੱਥੇ ਆ ਗਏ ਉਹ ਕਹਿੰਦਾ ਮੈਂ ਨਹੀਂ ਉੱਥੇ ਨਹੀਂ ਉੱਥੇ ਜਾਣਾ ਇੱਥੇ ਹੀ ਬੈਠਣਾ ਉਹ ਕਹਿੰਦੇ ਹੋਰ ਮਾਂ ਤੁਹਾਡੇ ਨੇ ਆਉਂਦੀ ਉਹ ਕਹਿੰਦੇ ਮੈਂ ਤਾਂ ਇੱਥੇ ਹੀ ਰਹਿਣਾ ਉਹ ਪਿਓ ਸਾਡਾ ਕਹਿੰਦਾ ਚਲੋ ਵੇ ਹੁਣ ਗੱਡਾ ਜੋੜ ਚੱਲ ਗਏ ਗੱਡਾ ਜੋੜਿਆ ਫਿਰ ਇੱਥੇ ਆ ਗਏ ਉਹ ਜਿਹੜੇ ਇੱਥੇ ਬੈਠੇ ਸੀ ਉਹ ਸਾਰੇ ਉੱਠ ਗਏ ਕੋਈ ਕਿੰਨੇ ਘਰ ਕਮਾਲੀਆ ਚਲੇ ਗਏ ਕਈ ਘਰ ਕਮਕਾਨਵੇਂ ਚਲੇ ਗਏ ਅਸੀਂ ਇੱਥੇ ਦੋ ਘਰ ਤਿੰਨ ਚਾਰ ਲੈ ਬਸ ਦੂਸਰ ਨਿਕਲ ਨਿਕਲ ਕਮਾਲੀਆ ਜਾ ਵੜੇ ਵੇਚ ਪਟਾ ਕੇ ਜ਼ਮੀਨਾਂ ਜ਼ਮੀਨ ਅਸੀਂ ਕਮਾਲੀਏ ਬੈਠੇ ਸੀ ਅਸੀਂ ਕਿਹੜਾ ਇੱਥੇ ਸੀ ਉਹ ਜਿਹੜਾ ਰਾਜਾ ਸੀ ਨਾ ਉੱਥੇ ਖਰਲ ਸੀ ਬਹੁਤ ਵੱਡਾ ਹੈ ਕਮਾਲੀਏ ਉਹ ਖਰਲ ਇਹਨਾਂ ਦੇ ਪੈਰ ਨਾ ਲੱਗਣ ਰਾਖਿਆਂ ਦੇ ਇਹਨਾਂ ਨੇ ਕਿਹਾ ਵੀ ਆਇਆ ਨਹੀਂ ਕੰਮ ਬਣਦਾ ਆਪਣੇ ਬੰਦਿਆਂ ਨੇ ਜਿਹੜੇ ਕਾਰਾਂ ਲਾ ਲਈਆਂ ਉਹ ਜਦੋਂ ਬਾਜ਼ਾਰ ਬਣਾਇਆ ਇਹ ਰਾਖਿਆਂ ਨੇ ਕਿਹਾ ਸੁਰਲੇ ਨੇ ਕਹਿੰਦਾ ਲਾ ਬਾਈ ਇਹ ਸੁਣੀਆਂ ਹੀ ਪਈਆਂ ਰਹਿਣ ਇਹਦੇ ਵਿੱਚ ਕਰਾਟ ਕਿਸੇ ਨਹੀਂ ਬੈਠਣਾ ਉਹ ਸੁਣੀਆਂ ਪਈਆਂ ਰਹੀਆਂ ਗੋਡੇ ਗੋਡੇ ਲੋਕ ਬੰਦਰ ਖੋਤੇ ਖਾਤੇ ਐਵੇਂ ਪਈਆਂ ਰਹੀਆਂ ਬੇਵਾਜ ਕੋਈ ਰਾਹ ਖੋਟਦੇ ਨੇ ਕਿਸੇ ਨੇ ਜਾ ਕੇ ਰਾਹ ਤਾਂ ਲੈ ਲਈ ਉਹ ਫਿਰ ਉਹਨਾਂ ਦੇ ਵਾਸ ਸੌਗੀ ਖਰ ਲਾਂ ਜੀ ਹੁਣ ਤਾਂ ਮਰ ਗਏ ਹੁਣ ਤੈਨੂੰ ਤਾਂ ਨਹੀਂ ਪਤਾ ਕਿ ਕਿਵੇਂ ਹਾਲ ਆ ਕੇ ਨਹੀਂ ਹੁਣ ਕਢਾਵਾਂ ਗਈਆਂ ਕਮਾਲੀ ਮਾੜਾ ਆਪਣੇ ਆਪ ਨੂੰ ਰੋਂਦਾ ਫਿਰਦਾ ਤੈਨੂੰ ਕਿਹਾ ਵੀ ਛੇ ਭਰਾ ਦੋ ਭੈਣਾਂ ਵੀ ਮਰ ਗਈਆਂ ਮਾਂ ਆਪ ਵੀ ਮਰ ਗਿਆ ਭਰਜਾਈਆਂ ਵੀ ਸਾਰੀਆਂ ਮਰ ਗਈਆਂ ਮੈਂ ਇਕੱਲਾ ਫਿਰਦਾ ਇਕੱਲਾ ਹੁਣ ਕੀ ਕਰਾਂ ਉਹ ਕੋਈ ਬਿਮਾਰ ਹੋ ਗਿਆ ਹੋਰ ਨਹੀਂ ਹੁੰਦਾ ਮਾਰਾ ਘਰੇ ਪਿਆ ਰਹਿਣਾ ਤਿੰਨ ਮਹੀਨੇ ਪੰਜ ਮਹੀਨੇ ਹੋ ਗਏ ਪੈਸੇ ਨੂੰ ਹੁਣ ਜਿਹੜੇ ਖੂਹ 'ਤੇ ਤੁਸੀਂ ਬੈਠੇ ਹੋ ਇਹਦਾ ਨਾਂ ਕੀ ਆ ਸੁਨਿਆਰਿਆਂ ਵਾਲਾ ਅੱਛਾ ਸਾਰੇ ਅਮੀਰ ਦਾ ਖੂਹ ਸੀ ਇਹ ਸੁਨਿਆਰਿਆਂ ਵਾਲਾ ਨਾਂ ਹੈ ਇਹਦੇ ਨਹੀਂ ਉਹ ਸੁਨਾਰਾ ਕੋਈ ਹਿੰਦੂ ਸੀਗਾ ਆਹੋ ਹਿੰਦੂ ਹੀ ਸੀ ਹੋਰ ਕੌਣ ਸੀ ਅੱਛਾ ਨਹੀਂ ਉਹਦਾ ਕੋਈ ਨਾਂ ਨਹੀਂ ਬੋਲਦਾ ਅਮੀਰ ਤੁਹਾਨੂੰ ਤਾਂ ਕਿਹਾ ਅਮੀਰ ਮੈਂ ਇਹਨਾਂ ਨੂੰ ਪੁੱਛਿਆ ਕਿ ਨਾਂ ਸੀ ਕਹਿੰਦੇ ਅਮੀਰ ਸੀ ਉਹਦੇ ਨਾਂ ਅੱਛਾ ਅਮੀਰ ਹੈਂ ਅਮੀਰ ਉਹ ਫੋਨ ਆਪਾਂ ਅਸੀਂ ਕਿਹੜਾ ਹਿੰਦੂ ਪਹਿਲਾਂ ਚਲੇ ਗਏ ਅਸੀਂ ਕਿਹੜਾ ਦੇਖਿਆ ਉਹ ਨਹੀਂ ਤੁਸੀਂ ਕਿਹਦੇ ਕੋਲ ਪੁੱਛਿਆ ਸੀਗਾ ਇੱਥੋਂ ਲੋਕ ਲਾ ਤਾਂ ਇਹ ਕਹਿੰਦੇ ਦੋ ਮਹੀਨੇ ਰੱਖੀਆਂ ਸੀ ਉਹਨੇ ਨੌਕਰ ਰੱਖਿਆ ਪੱਠੇ ਪਾਉਣ ਨੂੰ ਜ਼ਮੀਨ ਵਸਾਰੀ ਸੀ ਕਈ ਹੋਰ ਸੀ ਉਹ ਕਹਿੰਦਾ
ਖੇਡਦਾ ਹੁੰਦਾ ਸੀ। ਅਸੀਂ ਕਾਹਦੇ ਨਾਲ ਖੇਡਦੇ ਰਹੇ ਹਾਂ, ਲੋਕ ਜਿਹੜੇ ਵੱਡੇ ਸੀ ਇਹਨਾਂ ਦੇ ਉਹ ਕਹਿੰਦੇ। ਅੱਛਾ, ਕੀ ਖੇਡਦੇ ਰਹੇ ਉਹਦੇ ਨਾਲ? ਕਬੱਡੀ ਖੁਰਡੀ ਖੇਡਣੀ, ਦੋਧਾ ਦਾਧਾ ਖੇਡਣਾ। ਜਿਹੜੇ ਜਦੋਂ ਤੁਸੀਂ ਖੂਹ 'ਤੇ ਆਏ ਸੀਗੇ, ਜਿਹੜਾ ਆਹ ਜਿਹੜਾ ਸੁਨਾਰਿਆਂ ਵਾਲਾ, ਇਹ ਚੱਲਦਾ ਸੀਗਾ? ਉੱਥੇ ਖੂਹ ਸੀ, ਉੱਥੇ ਉਹ ਅਟਾਰੀ ਖੜੀ ਹੈ, ਉੱਥੇ ਹੁਣ ਤਾਂ ਚੱਲਦਾ ਰਹੇ, ਹੁਣ ਬੰਦ ਕੀਤਾ ਖੂਹ ਵਾਲੇ, ਹਰ ਕਿਸੇ ਨੂੰ ਖੂਹ ਵਾਲੇ ਖੂਹ ਸਾਰੇ ਬੰਦ ਹੋ ਗਏ, ਖੂਹ ਖੂਹ ਸੀ ਅੱਗੇ ਇੱਥੇ ਸਾਰੇ। ਨਾ, ਉਹ ਖੂਹ ਦੀਆਂ ਟਿੰਡਾਂ ਕੱਚੀਆਂ ਸੀਗੀਆਂ ਜਦੋਂ ਤੁਸੀਂ ਆਏ ਸੀਗੇ? ਉਦੋਂ ਕੱਚੀਆਂ ਸੀ, ਅਸੀਂ ਪੱਕੀਆਂ ਬਣਾਈਆਂ, ਪੱਕਾ ਬਣਾਇਆ ਸਾਰਾ, ਲੱਠ ਬਾਲ ਸਭ ਕੁਛ ਪੱਕਾ ਬਣਾਇਆ ਆ ਕੇ ਇੱਥੇ। ਉਹ ਤੁਸੀਂ ਖੂਹ ਦੀਆਂ ਟਿੰਡਾਂ ਕਿਹਦੇ ਕੋਲ ਬਣਵਾਈਆਂ ਸੀਗੀਆਂ? ਬੀਰਮਲ ਬਣਦੇ ਬਣਾਉਂਦੇ ਸੀ। ਅੱਛਾ, ਬੀਰਮਲ ਬਣਾਉਂਦੇ ਸੀਗੇ? ਬੀਰਮਲ ਬਣਦੇ ਉੱਥੋਂ ਲਿਆਉਂਦੀਆਂ, ਬੀਰਮਲੋਂ ਉਹ ਆ ਕੇ ਇੱਥੇ ਛੜਾ ਗਏ, ਲੱਠ ਬਾਲ ਸਭ ਕੁਛ ਇੱਥੇ ਆ ਕੇ ਛੜਾ ਗਏ। ਇੱਥੇ ਅਲੀ ਮੁਹੰਮਦ ਉਹ ਮਸ਼ੀਨ ਵਾਲਾ ਸੀਗਾ, ਚੱਕੀ ਵਾਲਾ, ਉਹ ਮਗਰੋਂ ਬਣਾਉਣ ਲੱਗਾ। ਅੱਛਾ, ਮਗਰੋਂ ਬਣਾਉਣ? ਪਹਿਲਾਂ ਨਹੀਂ ਬਣਾਉਂਦਾ ਸੀਗਾ, ਆਇਆ ਉਹ ਕੱਚੇ ਜਿਹੇ ਲੋਟੇ ਕਮੈਰਾਂ ਨੇ ਖਾਈਆਂ, ਬੰਨੇ ਕਰ ਲੈਣੇ, ਪੰਜ ਚਾਰ ਬਾਣੇ ਲੈ ਕੇ ਜਾਣੇ, ਉਹ ਲੋਟੇ ਬੰਨ ਬੰਨ ਕੇ ਬੰਨੀ ਜਾਣੇ, ਬੰਨੀ ਜਾਣੇ, ਬਰਸੀਆਂ ਲੋਟ ਕੇ ਖੱਜੀ ਦੀ ਵਾਲ ਹੋਣੀ, ਖੱਜੀ ਕੁੱਟਣੇ, ਵਾਲ ਵੱਟਣੇ, ਫਿਰ ਦਰਖਾਣ ਸੱਦਣਾ, ਉਹਨੂੰ ਵਿੱਚ ਡੱਕੇ ਜਿਹਾ ਪਾ ਦੇਣ, ਡੇੜੀਆਂ ਪਾ ਦਿੱਤੀਆਂ ਵੇ, ਡੇੜੀਆਂ ਪਾ ਦੇਣੀਆਂ, ਫਿਰ ਉਹਦੇ ਨਾਲ ਲੋਟੇ ਬੰਨੀ ਜਾਣੇ, ਨਿੱਕੇ ਨਿੱਕੇ ਰੱਸੀਆਂ ਵੱਟ ਕੇ। ਅਸੀਂ ਸੱਤ ਹੋਣੀ ਜੱਬ ਹੁੰਦਾ, ਖੱਜੀਆਂ ਕੁੱਟਾਉਂਦੀਆਂ, ਵਾਲ ਬਣਨੇ, ਲੋਟੇ ਬੰਨ ਹੁੰਦੇ, ਟੁੱਟ ਟੁੱਟ ਕੇ ਡੈਗ ਪੈਣਾ, ਜੇ ਕਿਸੇ ਨੇ ਪਾਣੀ ਪੀਣਾ ਐਂ ਘਰ ਰਸਤੇ ਤੋੜ ਲਈਆਂ, ਲੋਟਾ ਚੱਕ ਕੇ ਪਾਣੀ ਪੀ ਲੈਣਾ, ਜਾਂ ਉਹਦੇ ਕਿਸੇ ਨੇ ਲਿਜਾਣਾ, ਉਵੇਂ ਰਸਤੇ ਵੱਢਣੇ ਆ। ਅਸੀਂ ਮੁਸਲਮਾਨ ਉੱਥੇ ਬੈਠੇ ਨਹੀਂ, ਉੱਥੇ ਰਾਏਕੋਟ ਦੇ ਵਿੱਚ ਮੈਂ ਕਿਹਾ ਸ਼ਾਇਦ ਕੋਈ ਵਿਹਲੀ ਹੋਵੇ ਤੁਹਾਡਾ। ਨਹੀਂ, ਹਿੰਦੂ ਸਾਡਾ ਵਿਹਲੀ ਕੋਈ ਨਹੀਂ। ਇਹ ਦੁਕਾਨਾਂ ਦਾ ਜ਼ਿਆਦਾਤਰ ਹਿੰਦੂ ਨਹੀਂ ਸੀ ਕਰਦੇ? ਹਿੰਦੂ ਕਰਦੇ ਸੀ ਦੁਕਾਨਾਂ ਤਾਂ, ਮੁਸਲਮਾਨ ਤਾਂ ਨਹੀਂ ਕਰਦੇ, ਨਾ ਸਿੱਖ ਕਰਦੇ ਸੀ। ਅੱਛਾ, ਸਿੱਖਾਂ ਦੀਆਂ ਜ਼ਮੀਨਾਂ ਬਥੇਰੀਆਂ ਸੀ, ਉਹ ਵੀ ਵਾਹ ਕਰਦੇ ਸੀ ਲੋਕਾਂ ਦਾ ਕਰਾ ਖਰਾਣੇ ਵਿੱਚ। ਇਹ ਰਾਏਕੋਟ ਦੇ ਨੇੜੇ ਨੇੜੇ ਸਿੱਖਾਂ ਦੇ ਕਿਹੜੇ ਕਿਹੜੇ ਪਿੰਡ ਸੀਗੇ? ਸਿੱਖਾਂ ਦੇ ਪਿੰਡ ਬਾਹਰ ਖੜਾ ਪਿੰਡ ਜੇ ਇੱਕ ਪਿੰਡ ਜਾਣਦਾ ਜਰਾਲ ਦੀ ਆਲ, ਦੂਜੇ ਪਿੰਡ ਜਾਣਦਾ ਨਹੀਂ, ਪਿੰਡ ਤਾਂ ਬਥੇਰੇ ਸੀਗੇ। ਹੁਣ ਕਦੀ ਉਹ ਵਿਹਲਾ ਰਾਏਕੋਟ ਵਾਲਾ ਯਾਦ ਆਇਆ ਕਦੇ? ਕਈ ਵਾਰੀ ਯਾਦ ਆਇਆ, ਹੁਣ ਕੀ ਕਰੀਏ, ਇੱਥੇ ਦੋ ਕੁ ਸਾਲ ਹੋ ਗਏ ਇੱਥੇ ਅਸੀਂ ਵੱਸਦੇ ਹਾਂ ਸ਼ਹਿਰ, ਉੱਥੇ ਅਸੀਂ ਪਿੰਡ ਹਿੰਦੂ ਬਹੁਤ ਬੁੜਾ ਜਿਹਾ ਸੀ, ਇੱਕ ਮੁੰਡਾ ਸੀ ਛੋਟਾ ਜਿਹਾ, ਅਸੀਂ ਕਹਿੰਦੇ ਪੁੱਛਿਆ, ਅਸੀਂ ਘਰ ਦੇਖਣਾ ਆਪਣਾ ਆਪਣਾ ਪਿੰਡ ਦੇਖਣਾ, ਦੋ ਸਾਲ ਹੋ ਗਿਆ। ਅੱਛਾ, ਮਲੋਪਰੇ ਹੁੰਦੇ ਹਾਂ ਅਸੀਂ, ਮਲੋਪਰੇ ਦਾ ਮਹੱਲਾ ਵਾਜਦਾ ਸੀ, ਇੱਥੇ ਆ ਗਏ ਅਸੀਂ ਘਰ ਦੇਖਣਾ, ਮੈਂ ਘਰ ਦੇਖਿਆ, ਦਹੀਰਾਂ ਥੋੜ੍ਹਾਂ ਲਈਆਂ, ਜਿਹੜਾ ਦੇਖੀ ਜੋ ਗਏ ਉਹਦਾ ਸਾਨੂੰ ਥਾਂ ਸੀ, ਹੁਣ ਤਾਂ ਸ਼ਹਿਰ ਬਣਿਆ, ਉਹਨਾਂ ਨੂੰ ਕੀ ਪਤਾ ਲੱਗਣਾ ਹੁਣ ਕੀ ਹੈ। ਫਿਰ ਉਹਨਾਂ ਨੇ ਫੋਨ ਕੀਤਾ ਚਾਚੇ ਨੂੰ, ਜੇ ਕਹਿੰਦਾ ਕੋਈ ਸੋਨਾ ਚਾਂਦੀ ਦੱਬਿਆ ਤੁਸੀਂ ਸਾਨੂੰ ਦੱਸ ਦਿਓ, ਅਸੀਂ ਕੱਢ ਲਿਆਈਏ, ਅੱਧਾ ਇਹਨਾਂ ਨੂੰ ਦੇ ਦਿਆਂਗੇ, ਘਰ ਵਾਲਿਆਂ ਨੂੰ ਅੱਧਾ ਅਸੀਂ ਲੈ ਆਵਾਂ। ਉਹ ਚਾਚੇ ਨੇ ਫੋਨ ਕੀਤਾ, ਸੋਨਾ ਚਾਂਦੀ ਅਸੀਂ ਸਭ ਕੱਢ ਲਿਆਏ, ਸੋਨਾ ਚਾਂਦੀ ਸਾਡਾ ਕੋਈ ਨਹੀਂ ਦੱਬਿਆ ਘਰ, ਫਿਰ ਬੋਤਲਾਂ ਬਦਲ ਲੈਂਦੀਆਂ, ਪੀ ਲਓ, ਅਸੀਂ ਨਹੀਂ ਕਹਿੰਦੇ ਪੀਣੀਆਂ, ਫਿਰ ਚਲੇ ਗਏ। ਨਹੀਂ, ਉਹ ਕਿੱਥੇ ਕਰਕੇ ਆਏ ਸੀਗੇ ਉਸ ਵੇਲੇ ਘਰ? ਇਹ ਸਿਵਲ ਹਸਪਤਾਲ ਕੋਲ ਆਏ ਸੀਗੇ, ਜਿੱਥੇ ਪੁਰਾਣਾ ਹਸਪਤਾਲ ਆ ਉਸ ਮਹੱਲੇ ਆਏ ਸੀਗੇ? ਹਾਂ, ਉੱਥੇ ਪੁਰਾਣਾ ਹਸਪਤਾਲ ਆ, ਉੱਥੇ ਨਾਲ ਹੀ ਘਰ ਆਸ ਪਾਸ। ਨਹੀਂ, ਉਹ ਜਿੱਥੇ ਉਹ ਰਾਸ਼ਦ ਕੀ ਨਾ ਉਹ ਬਰਕਤ ਅਲੀ ਉਹਨਾਂ ਦੇ ਘਰ ਅੰਦਰ, ਉੱਥੇ ਬਰਕਤ ਉਹਨਾਂ ਦੇ ਘਰ ਨਾਲ ਆਈ ਪਾਸ, ਉਰਲੇ ਪਾਸੇ ਘਰ ਨੇ ਉਹ ਘਰ ਸੀ ਉਹਨਾਂ ਦਾ, ਜਿੱਥੇ ਹੁਣ ਦੁਕਾਨਾਂ ਬਣੀਆਂ ਹੋਈਆਂ, ਉਹ ਘਰ ਸੀ ਉਹਨਾਂ ਦਾ, ਉੱਥੇ ਆਏ ਸੀ ਕਿ ਸਾਡੇ ਮਹੱਲੇ 'ਚ ਫਿਰਦੇ ਰਹੇ ਗਲੀ 'ਚ, ਬਰਕਤ ਦੇ ਘਰ ਕੋਲ ਵੀ ਉਹ ਵੀ ਜਿਹੜਾ ਬਰਕਤ ਦਾ ਘਰ ਸੀ
ਉਹਨਾਂ ਵਿੱਚ ਤਾਂ ਮਾਸਟਰ ਰਹਿੰਦਾ ਸੀ ਅਤੇ ਮੁਸਲਮਾਨ ਜਿਹੜੇ ਇੱਥੇ ਰਹਿੰਦੇ ਸੀ ਇਹ ਕਹਿੰਦੇ ਅਸੀਂ ਉੱਥੇ ਉਹਦੇ ਕੋਲ ਜਾਣਾ ਪੜ੍ਹਨ ਹਿੰਦੂ ਕੋਲ ਉਹਨੇ ਸਾਨੂੰ ਪੜ੍ਹਾਉਣਾ ਉਹਦੇ ਪਸ਼ੂ ਪਸ਼ੂ ਰੱਖੇ ਹੋਏ ਸੀ ਅਸੀਂ ਗੋਹਾ ਪੱਥਣਾ ਹਾਥੀਆਂ ਬਾਲਣ ਜਾ ਕੇ ਦੇਣਾ ਉਹਨੇ ਸਾਨੂੰ ਪੜ੍ਹਾਉਣਾ ਮਾਸਟਰ ਨੇ ਜਾਂ ਬਰਕਤ ਦਾ ਘਰ ਹੈ ਉਹਦੇ 'ਚ ਰਹਿੰਦਾ ਸੀ ਮਾਸਟਰ ਹਿੰਦੂ ਉਹ ਕੌਮ ਇਕੱਲਾ ਕੰਨਾਂ ਦਾ ਸੁਣ ਲਓ ਹਟ ਗਿਆ ਦੂਆ ਬਿਮਾਰੀ ਨੇ ਮਾਰ ਲਿਆ ਦੂਗੇ ਭਰਾਵਾਂ ਭੈਣਾਂ ਦਾ ਹੋ ਗਿਆ ਮੈਂ ਤਾਂ ਹੁਣ ਕਮਲਾ ਹੋਇਆ ਫੜਦਾ ਕੁਛ ਵੀ ਨਹੀਂ ਪਤਾ ਲੱਗਦਾ ਘਰ ਹੈ ਅੱਜ ਇੱਥੇ ਆਮ ਨਹੀਂ ਤਾਂ 5 ਮਹੀਨੇ ਹੋ ਗਏ ਘਰ ਪਾਇਆ ਨੇ ਅੱਜ ਮੈਂ ਆਪੇ ਆਪਿਆ ਥੱਕ ਗਿਆ ਮੈਂ ਗੇੜਾ ਕੱਢਿਆ ਵਾਂ ਘਰ ਕਹਿੰਦੇ ਕੱਢਿਆ ਵਾ ਤੁਹਾਡਾ ਵਿਆਹ ਕਿੰਨੀ ਉਮਰ 'ਚ ਹੋਇਆ ਸੀਗਾ ਕੀ ਕਰਾਂ ਮੈਨੂੰ ਖੜਾ ਯਾਦ ਹੈ ਵਿਆਹ ਇੱਕੋ ਹੀ ਹੋਇਆ ਸੀ ਤੁਹਾਨੂੰ ਲੱਗਿਆ ਸਾਰੇ ਪੁੱਤ ਕਿੰਨੇ ਆ ਦੋ ਪੁੱਤ ਇੱਕ ਧੀ ਹੈ ਉਹ ਘਰ ਦੇ ਮਰ ਗਏ ਸੀ ਚਾਰ ਮੁੰਡੇ ਸੀਗੇ ਦੋ ਮਰ ਗਏ ਦੋ ਹੁਣ ਹੈਗੇ ਪਰਨੇ ਪੱਤਰੇ ਬੱਚਿਆਂ ਵਾਲੇ ਵੱਡੇ ਵੱਡੇ ਮੇਰੇ ਜਵਾਨ ਫਿਰ ਆਹ ਵਿਆਹ ਕਰਾਇਆ ਇਹਨੇ ਫਿਰ ਇੱਕ ਧੀ ਹੈ ਅੱਛਾ ਉਸ ਲਈ ਤੁਹਾਡੇ ਜ਼ਮਾਨੇ ਸ਼ੋਰਕੋਟ ਸ਼ਹਿਰ ਜਿਹੜੇ ਵੱਡੇ ਵੱਡੇ ਬਜ਼ੁਰਗ ਹੁੰਦੇ ਜਿਵੇਂ ਹੁਣ ਜਿਹਨੂੰ ਵੱਡਾ ਭਾਈ ਕਹਿੰਦੇ ਸੀਗੇ ਜਿੱਦਾਂ ਵੱਡਾ ਭਾਈ ਹੋ ਗਿਆ ਸਰਦਾਰ ਹੋ ਗਿਆ ਗਾਮਾ ਬੋਤਲਾਂ ਵਾਲਾ ਹੋ ਗਿਆ ਹੋਰ ਕਿਹੜੇ ਕਿਹੜੇ ਵੱਡੇ ਬੰਦੇ ਸੀਗੇ ਇਸ ਸ਼ਹਿਰ ਵਿੱਚ ਗਰਾਵਾਂ ਨੇ ਵਰਖਣ ਦੇ ਪਿਓ ਹੁਣ 5 ਭਰਾ ਇੱਕ ਨਾ ਸੀ ਫਰੀਦ ਇੱਕ ਇਹਨਾਂ ਦੇ ਵਰਖਣ ਦੇ ਪਿਓ ਦੇ ਫਤਿਹ ਉਦੋਂ ਛੋਟਾ ਸੀ ਆਤਾ ਉਦੋਂ ਰਹਿਵਾਂ ਤਾਂ ਹੋਰ ਵੱਡਾ ਵੱਡਾ ਹੁਣ ਵੱਡੇ ਭਾਈ ਜਾਣੇ ਕਹਿੰਦੇ ਉਹ ਵੀ ਇਹ ਵੀ ਦੋ ਭਾਈ ਸੀਗੇ ਇੱਕ ਦਾ ਹੁਣ ਭੁੱਲ ਗਿਆ ਇਹ ਸੀ ਵੱਡਾ ਪਤਾ ਨਹੀਂ ਉਹਦਾ ਨਾ ਸੀਗਾ ਸਫੀ ਕਿੱਥੇ ਸੀ ਇੱਥੇ ਉਹ ਪਰਲਾ ਪਰਲਾ ਹੀ ਇੱਥੇ ਦਾ ਕੋਈ ਵੀ ਨਹੀਂ ਸੀ ਮਕਾਨ ਸਾਰੀ ਜ਼ਮੀਨ ਅਸੀਂ ਗੱਲਦੇ ਰਹੇ ਹਾਂ ਆਹ ਜਿਹੜਾ ਮਕਾਨ ਪਏ ਹੋਏ ਹੈ ਸਾਰੀ ਜ਼ਮੀਨ ਅਸੀਂ ਗੱਲਦੇ ਰਹੇ ਹਾਂ ਆਹ ਸਾਰੀ ਨਹੀਂ ਨਹੀਂ ਵੀ ਸ਼ਹਿਰ ਕਿੱਡਾ ਸੀਗਾ ਹਸਪਤਾਲ ਕੋਲ ਅੱਗੇ ਮੁੱਕ ਜਾਂਦਾ ਸੀ ਸ਼ਹਿਰ ਹੋਰ ਉਦੋਂ ਪਰਾਂ ਹੈ ਨਹੀਂ ਸੀ ਹਸਪਤਾਲ ਤੋਂ ਪਰਾਂ ਹੁਣ ਤਾਂ ਦੋ ਰੁਪਏ ਬਣ ਗਏ ਕਹਿੰਦੇ ਉਦੋਂ ਪਰਾਂ ਕੋਈ ਨਹੀਂ ਸੀ ਇਹ ਵੀ ਹੁਣ ਬਣੇ ਬਾਹਰੋਂ ਲੋ ਲਾਖ ਪਾਈ ਜਾਂਦੇ ਅੱਛਾ ਇੱਕ ਤਾਂ ਇਹ ਸੁਨਾਰਿਆਂ ਵਾਲਾ ਖੂਹ ਹੋ ਗਿਆ ਹੋਰ ਇੱਥੇ ਨੇੜੇ ਤੇੜੇ ਹੋਰ ਕਿਹੜੇ ਕਿਹੜੇ ਖੂਹ ਸੀਗੇ ਉਸ ਵੇਲੇ ਖੂਹ ਸਰੇ ਸੀ ਹੁਣ ਨਾ ਹੀ ਭੁੱਲ ਗਿਆ ਤੁਹਾਨੂੰ ਤਾਂ ਗਿਆ ਮੈਨੂੰ ਤਾਂ ਪਤਾ ਨਹੀਂ ਲੱਗਿਆ ਹੁਣ ਕਾਸੇ ਇੱਕ ਨਾ ਪਖੀਰਾਂ ਵਾਲਾ ਖੂਹ ਸੀ ਇੱਕ ਪਰੇ ਪਖੀਰਾਂ ਵਾਲਾ ਖੂਹ ਸੀ ਅਤੇ ਇੱਕ ਉੱਥੇ ਸੀਗਾ ਖੂਹ ਹੈ ਉਹ ਜਿੱਥੇ ਖੰਬਾ ਜਾਂ ਕੁੜੀਆਂ ਦਾ ਕਾਲਜ ਬਣਿਆ ਸਕੂਲ ਉੱਥੇ ਵੀ ਇੱਕ ਖੂਹ ਸੀਗਾ ਉੱਥੇ ਦੋ ਖੂਹ ਸੀ ਉਹਨਾਂ ਦਾ ਕੀ ਨਾਂ ਸੀ ਗੁੰਜਾ ਵਾਲੀਆਂ ਗੁੰਜਾ ਮਾਲੀ ਹਾਂ ਹਾਂ ਅੱਛਾ ਇੱਕ ਅੱਗੇ ਉਹ ਖਜੀਆਂ ਵਾਲਾ ਬਾਗ ਹੁੰਦਾ ਸੀ ਕੀ ਨਾਂ ਸੀ ਉਹਦਾ ਬੂਲਾ ਬਾਗ ਉੱਥੇ ਵੀ ਖੂਹ ਸੀਗੇ ਦੋ ਖੂਹ ਸੀ ਉੱਥੇ ਵੀ ਉੱਥੇ ਕਿਹੜੇ ਕਿਹੜੇ ਸੀਗੇ ਉਹਨਾਂ ਦਾ ਨਾਂ ਸਾਨੂੰ ਕਿਹਾ ਭੁੱਲ ਗਿਆ ਮੈਂ ਹੁਣ ਮੈਂ ਕਿਹਾ ਯਾਦ ਕਰਦਾ ਇੱਕ ਇੱਧਰ ਵੀ ਖੂਹ ਸੀਗਾ ਇੱਧਰ ਵੀ ਖੂਹ ਸੀਗਾ ਇੱਕ ਹੁਣ ਇੱਥੇ ਵੀ ਯਾਦ ਕਾਣਾ ਸੀ ਅੱਛਾ ਉਹ ਦਾਜਕਾਂ ਵਾਲਾ ਹਾਂ ਹਾਂ ਇੱਥੇ ਵੀ ਪਟਾਣਾ ਸੀ ਉਹ ਪਟਾਣਾ ਸੀ ਪਰਿਆ ਦਲਾਲ ਵਾਲਾ ਸੀ ਨਾਈ ਵਾਲਾ ਸੀ ਖੂਹ ਬਠੇਰੇ ਸੀ ਖੂਹ ਕਿਹੜਾ ਇੱਕ ਸੀ ਇੱਥੇ ਮਾਲੀਆਂ ਵਾਲਾ ਖੂਹ ਸੀ ਅੱਜ ਇੱਥੇ ਕਾਨੂੰਨੀ ਬਣੀ ਹੈ ਦੋ ਖੂਹ ਰਹੇ ਇੱਥੇ ਵੀ ਹੁਣ ਫਿਰ ਰਾਏਕੋਟ ਆਪਣਾ ਘਰ ਦੇਖਣ ਦਾ ਦਿਲ ਕਰਦਾ ਮਾਮਲਾ ਫਿਰ ਕਰਨਾ ਦੇਖਣ ਨੂੰ ਕੈਂਪਾਂ ਕਮਨ ਤਾਂ ਹੋਸ਼ ਹੀ ਨਹੀਂ ਹੈ ਮੇਰੇ ਵੱਲ ਤੁਰਿਆ ਫਿਰਦਾ ਊਂ ਜੁੜ ਗਿਆ ਜਿਹੜੇ ਲੋਕ ਹੋਰ ਖੂਹ ਨੂੰ ਗਏ ਕਹਿੰਦੇ ਜੀ ਕੀ ਹੈ ਐਂ ਹੋ ਗਿਆ ਇਹਦੇ ਸਾਰੀ ਸਾਹ ਇਹਨੇ ਤਾਂ ਝੱਟ ਪੁਣ ਮਰ ਜਾਣਾ ਫਿਰ ਪੋਸਟਰ ਮਿਲ ਜਾ ਘਰ ਦਾ ਵੀ ਉੱਥੋਂ ਚੱਕਿਆ ਕਾਰ 'ਚ ਪਾਇਆ ਟੋਭੇ ਲੈ ਗਏ ਟੋਭੇ ਫਿਰ ਝੰਗ ਲੈ ਹੁਣ ਇੱਕ ਕੰਨਾਂ ਤੋਂ ਸੁਣ ਲਓ ਹਟ ਗਿਆ ਕਿਸੇ ਸੁਣਦਾ ਨਹੀਂ ਸੁਣਾਉਂਦਾ ਨਹੀਂ
ਖੜਾ ਗਏ।